ਆਣੇ ਕਹਿੰਦੇ ਨੇ ਕਿ ਜਿਹੜਾ ਗਾਹ ਦਾ ਤੀਲਾ ਹੁੰਦਾ ਨਾ, ਉਹਨੇ ਅੱਧ ਕਿਨਾਰੇ ਪਿਆ ਹੁੰਦਾ ਸਾਈਡ 'ਤੇ, ਅਤੇ ਉਹ ਬੜੀ ਉਡੀਕ ਕੇ ਬੈਠਾ ਹੁੰਦਾ ਕਿ ਪਾਣੀ ਆਏ ਗਾਹ 'ਤੇ, ਉਸ ਪਾਣੀ ਦੀ ਜਿਹੜਾ ਨਾ ਹਵਾੜ ਉਹ ਮੈਨੂੰ ਲੱਗੇਗੀ, ਅਤੇ ਉਸ ਹਵਾੜ 'ਤੇ ਵੀ ਗਾਹ ਦਾ ਤੀਲਾ ਉੱਗ ਪੈਂਦਾ। ਲਿਹਾਜ਼ਾ ਇਹ ਜਿਹੜਾ ਮੈਂ ਤੁਹਾਨੂੰ ਵਿਖਾਉਣ ਲੱਗਿਆ ਨਾ ਗਾਹ, ਇਹਨੂੰ ਸੁੱਕਾ ਨਾ ਸਮਝੋ, ਸਮਝਣਾ ਨਹੀਂ ਚਾਹੀਦਾ ਸੁੱਕਾ, ਕਿਉਂਕਿ ਸਿਆਣੇ ਕਹਿੰਦੇ ਨੇ ਅਤੇ ਇਹ ਪਤਾ ਨਹੀਂ ਕਿਸ ਜਗ੍ਹਾ 'ਤੇ ਇਹਦੇ ਪਾਣੀ ਹੋਵੇ ਜਾਂ ਕਿਸ ਜਗ੍ਹਾ ਤੋਂ ਹੀ ਇਹ ਉੱਗਣਾ ਸ਼ੁਰੂ ਕਰ ਦੇਵੇ। ਅਤੇ ਜਦੋਂ ਅਸੀਂ ਪਿਆਜ਼ ਦੀ ਪਨੀਰੀ ਕਾਸ਼ਤ ਕਰਦੇ ਹਾਂ ਨਾ, ਤਾਂ ਮੋਹਤਰਮ ਨਾਜ਼ਰੀਨ ਇਹ ਗਾਹ ਜਿਹੜਾ ਨਾ ਇਹ ਵਿੱਚ ਨਹੀਂ ਹੋਣਾ ਚਾਹੀਦਾ। ਲਿਹਾਜ਼ਾ ਇਹ ਦੋਸਤਾਂ ਦਿਖਾਓ ਜ਼ਰਾ ਇਸ ਤਰ੍ਹਾਂ ਕਿ ਅਸੀਂ ਇਹਨੂੰ ਲੇਜ਼ਰ ਕਰਵਾਇਆ ਅਤੇ ਹੁਣ ਅਸੀਂ ਇਹਦੀ ਗਾਹ ਅਸੀਂ ਚੁਗ ਰਹੇ ਹਾਂ। ਇਹ ਸਾਰਾ ਨੀਟ ਐਂਡ ਕਲੀਨ ਕਰਾਂਗੇ, ਉਸ ਤੋਂ ਬਾਅਦ ਇਨਸ਼ਾਅੱਲਾ ਜ਼ਵਜਲ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅੱਜ ਅਸੀਂ ਇੱਥੇ ਇੱਕ ਬੈੱਡ ਕਾਸ਼ਟ ਕਰੀਏ। ਅੱਜ 26 ਮਈ ਹੈ, 26 ਮਈ ਨੂੰ ਗਰਮੀ ਬਹੁਤ ਜ਼ਿਆਦਾ ਸ਼ਿੱਦਤ ਸੀ, ਕੱਲ੍ਹ ਤਕਰੀਬਨ 47-48 'ਤੇ ਸੀ ਟੈਂਪਰੇਚਰ, ਅਤੇ ਅਸੀਂ ਇਨਸ਼ਾਅੱਲਾ ਜ਼ਵਜਲ ਆਹ ਇੱਕ ਬੈੱਡ ਅਸੀਂ ਕਾਸ਼ਟ ਕਰਦੇ ਹਾਂ ਅੱਜ, ਇੱਕ ਛੋਟਾ ਹੈ ਕੋਈ 8-7 ਫਿੱਟ ਦਾ ਬੈੱਡ ਇਹ ਕਾਸ਼ਟ ਕਰਕੇ, ਅਤੇ ਮਤਲਬ ਇੱਕ ਤਜਰਬਤਨ ਤੁਹਾਨੂੰ ਵਿਖਾਉਣ ਵਾਸਤੇ ਕਿ ਗਰਮੀ ਦੀ ਸ਼ਿੱਦਤ ਹੈ ਜ਼ਰਾ ਤੁਸੀਂ ਕਹੋ। ਸਾਡੇ ਤਮਾਮ ਤਾਂ ਤਜਰਬਾਤ ਤੁਹਾਡੇ ਵਾਸਤੇ ਹੁੰਦੇ ਨੇ, ਅਤੇ ਅਸੀਂ ਇਹ ਤਜਰਬਾਤ ਕਰਦੇ ਹਾਂ ਇਸ ਲਈ ਹਾਂ ਕਿ ਕੁਝ ਸਾਡੇ ਨੌਲੇਜ 'ਚ ਵੀ ਇਜ਼ਾਫਾ ਹੋ ਜਾਵੇ, ਅਤੇ ਜਿਹੜੇ ਦੋਸਤ ਗਲਤੀਆਂ ਕਰਦੇ ਨੇ ਉਹ ਵੀ ਨਾ ਕਰਨ। ਮੈਂ ਕੱਲ੍ਹ ਹੀ ਵੀਡੀਓ ਪਾਈ ਹੈ ਕਿ ਗਰਮੀ ਦੀ ਸ਼ਿੱਦਤ ਹੈ, ਤੁਸੀਂ ਪਨੀਰੀ ਆਪਣੀ ਲੇਟ ਕਰ ਲਓ। ਇਕੱਲੇ ਯੂਟਿਊਬਰ ਨਹੀਂ ਭਾਈ, ਅਸੀਂ ਖੁਦ ਕੰਮ ਕਰਦੇ ਹਾਂ। ਐਸ ਭਾਈ ਜੀ ਕੀ ਹੈ, ਇਹ ਵਾਲਾ ਬੈੱਡ ਅਸੀਂ ਕਾਸ਼ਟ ਕਰਨ ਜਾ ਰਹੇ ਹਾਂ ਅੱਜ। ਨਾਜ਼ਰੀਨ ਇਹ ਪਤਲਾ ਨੇ ਜੀ, ਪੱਤਲ ਕਾਨੇ ਦੀ ਬਣੀ, ਸਾਰੇ ਦੋਸਤ ਜਾਣਦੇ ਜ਼ਿੰਮੇਦਾਰ, ਇਹ ਅਸੀਂ ਆਪਣੀਆਂ ਸੇਵ ਕੀਤੀਆਂ ਹੋਈਆਂ ਨੇ, ਅਤੇ ਹੁਣ ਅਸੀਂ ਜਾ ਕੇ ਉੱਥੇ ਇਨਸ਼ਾਅੱਲਾ ਪਨੀਰੀ ਵਾਸਤੇ ਇਸਤੇਮਾਲ ਕਰਾਂਗੇ। ਇਹ ਪਤਲਾਂ ਅਸੀਂ ਲੱਦ ਲਈਆਂ ਨੇ ਅਤੇ ਸਾਡੇ ਨਾਲ ਰਿਹਾ ਜੇ, ਇਨਸ਼ਾਅੱਲਾ ਵੀਡੀਓ ਦੇ ਵਿੱਚ ਤੁਹਾਨੂੰ ਅਗਲੇ ਪ੍ਰੋਸੈਸ ਵੀ ਵਿਖਾਉਂਦੇ ਹਾਂ। ਜੀ ਨਾਜ਼ਰੀਨ, ਅਤੇ ਅੱਜ ਅਸੀਂ ਜਿਹੜਾ ਦੂਸਰਾ ਦਿਨ ਹੋ ਗਿਆ ਸਾਨੂੰ, ਅਸੀਂ ਕੱਲ੍ਹ ਇੱਥੇ ਸਫਾਈ ਕੀਤੀ ਹੈ। ਦੋਸਤਾਂ ਜ਼ਰਾ ਦਿਖਾਓ, ਕੱਲ੍ਹ ਅਸੀਂ ਇੱਥੇ ਸਫਾਈ ਕੀਤੀ ਸੀ, ਇਹ ਜਿਹੜਾ ਘਾਸ ਵਗੈਰਾ ਇਹ ਅਸੀਂ ਕਲੀਅਰ ਕੀਤਾ, ਅਤੇ ਅੱਜ ਅਸੀਂ ਇਹਦੇ 'ਤੇ ਬੰਨਾ ਪਾ ਕੇ, ਆਓ ਜ਼ਰਾ ਦੋਸਤਾਂ ਦਿਖਾਓ ਕਿ ਅਸੀਂ ਕੀ ਪ੍ਰੋਸੈਸ ਕੀਤਾ। ਇਹਦੇ ਉੱਤੇ ਸੀਡ ਪਾਵਾਂਗੇ, 3 ਮਰਲੇ ਇਹ ਜਗ੍ਹਾ ਸਾਡੀ, 3 ਮਰਲੇ ਦੇ ਵਿੱਚ ਅਸੀਂ 400 ਗ੍ਰਾਮ ਦੇ ਹਿਸਾਬ ਦੇ ਨਾਲ ਸੀਡ ਪਾਉਣ ਲੱਗੇ ਹਾਂ। ਇਹ ਹੁਣ ਤੁਸੀਂ ਪੋਜੀਸ਼ਨ ਵੇਖਦੇ ਪਿਓ, ਜਿਹੜਾ ਦਾਣਾ ਘਾਹ ਦਾ ਨਿਕਲਦਾ ਪਿਆ, ਇਹ ਵੀ ਅਸੀਂ ਚੁੱਗਣ ਲੱਗੇ ਹਾਂ। ਦੁਬਾਰਾ ਨੀਟ ਐਂਡ ਕਲੀਨ ਕਰਨ ਦੀ ਕੋਸ਼ਿਸ਼ ਕਰਦੀ। ਇਹ ਦੇਖੋ ਦਰਮਿਆਨ ਦੇ ਵਿੱਚ ਅਸੀਂ ਥੋੜ੍ਹੀ ਹਾਈਟ ਰੱਖੀ ਬੰਨੇ ਦੀ, ਉਹਦਾ ਮਕਸਦ ਸਿਰਫ ਇਹ ਹੈ ਕਿ ਅਸੀਂ ਇਹਦੇ ਉੱਤੇ ਵਾਂਸ ਰੱਖਣਾ, ਇਹ ਉੱਚਾ ਰਹਿ ਜਾਵੇ ਅਤੇ ਇਹ ਥੋੜ੍ਹੀ ਸਾਈਡਾਂ ਜਿਹੜੀਆਂ ਨੇ ਇਹਨਾਂ ਨੇ ਪਾਣੀ ਠੱਲਣਾ, ਅਤੇ ਜ਼ਰਾ ਇਹ ਕਾਫੀ ਨੇ ਪਾਣੀ ਠੱਲਣ ਵਾਸਤੇ, ਅਤੇ ਦਰਮਿਆਨ ਦੇ ਵਿੱਚ ਅਸੀਂ ਇਹ ਬੰਨਾ ਉੱਚਾ ਰੱਖਿਆ। ਉੱਚਾ ਰੱਖਣ ਦਾ ਮਕਸਦ ਸਿਰਫ ਇਹੀ ਹੈ ਕਿ ਇਹ ਪਾਣੀ ਇਹਦੇ ਵਿੱਚ ਉੱਤੇ ਵਾਂਸ ਰੱਖਾਂਗੇ, ਇੰਝ ਕਰਕੇ ਦਰਮਿਆਨ ਦੇ ਉੱਤੇ ਇਹ ਵਾਂਸ ਸਾਡਾ ਹਾਈਟ ਦੇ ਉੱਤੇ ਰਹਿ ਜਾਏਗਾ। ਅਤੇ ਇਹ ਸਾਡੀਆਂ 2 ਪੱਖੀਆਂ ਬਣ ਗਈਆਂ ਨੇ, ਇਸੇ ਤਰ੍ਹਾਂ ਪੱਖੀਆਂ ਬਣਾਉਣੀਆਂ ਨੇ, ਅਤੇ ਇਸੇ ਤਰ੍ਹਾਂ ਫਿਰ ਜ਼ਮੀਨ ਨੂੰ ਸਾਫ਼ ਸੁਥਰਾ ਕਰਕੇ, ਬਰੀਕ ਕਰਕੇ, ਘਾਸ਼ਾ ਚੁੱਕ ਕੇ, ਗੰਦ ਵਗੈਰਾ ਚੁੱਕ ਕੇ, ਅਤੇ ਤੁਸੀਂ ਆਪਣੀ ਪਨੀਰੀ 'ਤੇ ਕਾਸ਼ਤ ਕਰਨੀ ਹੈ। ਅਸੀਂ ਬੈੱਡ ਬਣਾਇਆ, ਇਹਦੇ ਵਿੱਚ ਅਸੀਂ ਹੁਣ ਆਪਣਾ ਪਨੀਰੀ ਲਾਉਣ ਲੱਗਿਆਂ, ਅਤੇ ਬਸ ਇਹ 3 ਮਰਲੇ ਜਗ੍ਹਾ, 1200 ਗ੍ਰਾਮ ਬੀ ਹੈ ਸਾਡੇ ਕੋਲ, ਇਹ ਅਸੀਂ ਹੁਣ ਛੱਟਾ ਦੇਣ ਲੱਗਿਆਂ ਜਨਾਬ। DAP ਜਿਹੜਾ ਨਾ DAP ਉਹ ਅਸੀਂ 2 ਕਿਲੋ ਪਾਉਣ ਲੱਗਿਆਂ 3 ਮਰਲਿਆਂ ਦੇ ਵਿੱਚ, ਇਹ 3 ਮਰਲਿਆਂ ਦਾ ਪਲੋਟ ਹੈ ਨਾ ਜੀ, ਅਤੇ ਅਸੀਂ 2 ਕਿਲੋ DAP ਵੀ ਨਾਲ ਸੁੱਟਣ ਲੱਗਿਆਂ। ਇਸ ਤੋਂ ਬਾਅਦ ਇਹ ਤੁਹਾਡੇ ਕੋਲ ਸਾਹਮਣੇ ਪਈ ਹੈ ਰੂੜੀ, ਇਹ ਰੂੜੀ ਵੇਖਦੇ ਪਿਓ,
ਇਹ ਅਸੀਂ ਸੁੱਟ ਦਿਆਂਗੇ ਜੀ। ਇਹ ਮੁੰਡਾ ਹੀ ਵੇਖ ਲਓ ਨਵਾਂ, ਅਤੇ ਇਸ ਦੀ ਪਛਾਣ ਕਰ ਲਿਆ ਜੇ ਕਦੇ ਨਜ਼ਰ ਆਵੇ ਤਾਂ ਇਹਦੇ 'ਚ ਖੂਬ ਛਤਰੌਲ ਕਰਿਆ ਜੀ। ਨਾਜ਼ਰੀਨ 20 ਸੁੱਟ ਛੱਡਿਆ, 20 ਸੁੱਟ ਕੇ ਰੂੜੀ ਸੁੱਟ ਕੇ ਪਾਣੀ ਲਾ ਛੱਡਿਆ ਅਤੇ ਇਹ ਪੋਜ਼ੀਸ਼ਨ ਬਣ ਜਾਏਗੀ ਜਿਹੜੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਅਤੇ ਇਹਦੇ ਉੱਤੇ ਤੁਸੀਂ ਦੇ ਦੇਣੀ ਪੱਤਲ, ਅਤੇ ਹੁਣ ਅੱਗੇ ਦੇਣ ਲੱਗਿਆਂ ਪੱਤਲ ਤੁਹਾਨੂੰ ਫਿਰ ਉਹ ਵੀ ਪ੍ਰੋਸੈਸ ਵਿਖਾਉਂਦੇ ਹਾਂ। ਚਲੋ ਅੱਗੇ ਕਿਸਾਨ ਭਾਈਓ, ਇਹ ਵਾਂਸ ਇਸ ਵਾਸਤੇ ਰੱਖਿਆ ਕਿ ਇਹ ਜਿਹੜੀ ਸਾਡੀ ਪੱਤਲ ਹੈ ਉਹ ਥੱਲੇ ਲਿਫ ਨਾ ਜਾਵੇ, ਕੁੱਬ ਨਾ ਘੱਟ ਜਾਵੇ। ਦਿਖਾ ਦਿਓ ਇਸੇ ਤਰ੍ਹਾਂ ਪੱਤਲ ਰਹਿਣੀ ਹੈ। ਪੱਤਲ ਕਮ ਅਜ਼ ਕਮ ਜ਼ਮੀਨ ਤੋਂ 6 ਇੰਚ ਜਿਹੜੇ ਉਹ ਹਾਈਟ 'ਤੇ ਹੋਵੇ, ਕਮ ਅਜ਼ ਕਮ 6 ਇੰਚ ਜਿਹੜਾ ਨਾ ਇਹ ਹਾਈਟ 'ਤੇ ਹੋਵੇ ਪੱਤਲ। ਇਹ ਥੱਲੇ ਜਨਾਬ ਤੁਹਾਡੀ ਜਿਹੜੀ ਛਾਂ ਹੈ, ਇਸ ਛਾਂ ਦੇ ਥੱਲੇ ਪਨੀਰੀ ਤੁਹਾਡੀ ਜਰਮੀਨੇਟ ਹੋ ਜਾਏਗੀ ਇਨਸ਼ਾਅੱਲਾ।